भारत के संविधान रचयिता डॉक्टर भीमराव अंबेडकर जी के महापरिनिर्वाण दिवस देश के हर कोने में 6 दिसंबर के दिन मनाया गया। इसी कड़ी के तहत जिला कपूरथला में भावादास की ओर से डॉक्टर भीमराव अंबेडकर के 61वें महापरिनिर्वाण दिवस को समर्पित एक विशेष जन चेतना मार्च का आयोजन किया गया। कपूरथला शहरी अध्यक्ष भावादास कोमल सोहोता की अध्यक्षता में यह मार्च निकाला गया। जन चेतना मार्च कपूरथला के भिन्न भिन्न बाजारों से होता हुआ कपूरथला में डॉक्टर भीमराव अंबेडकर भवन के संविधान रचयिता डॉक्टर भीमराव अंबेडकर की प्रतिमा पर आकर रुका और प्रतिमा पर पंजाब उपाध्यक्ष भावादास जियालाल नाहर व कपूरथला शहरी अध्यक्ष भावादास कोमल सोहोता ने फूलों के हार डालकर उनके दिखाए मार्ग पर चलने का प्रण किया। ਇਹਨਾਂ ਨੇ ਅੱਜ ਹਲਕਾ ਕਪੂਰਥਲਾ ਤੋਂ ਵਿਸ਼ੇਸ਼ ਜਨ ਚੇਤਨਾ ਮਾਰਚ ਕਰਦੇ ਹੋਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮੂਰਤੀ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਇਸ ਦੇਸ਼ ਦਾ ਕਲਿਆਣ ਕੀਤਾ। ਅੱਜ ਅਗਰ ਬਣੀਆਂ ਸਰਕਾਰਾਂ ਚਾਹੇ ਦੇਸ਼ ਦੀਆਂ ਸਰਕਾਰਾਂ ਚਾਹੇ ਪੰਜਾਬ ਦੀਆਂ ਸਰਕਾਰਾਂ ਸਟੇਟ ਦੀਆਂ ਸਰਕਾਰਾਂ, ਅੱਜ ਅਗਰ ਕਿਸੇ ਗਰੀਬ ਵਰਗ ਦਾ ਭਲਾ ਹੋ ਰਿਹਾ ਬਣਦੇ ਹੱਕ ਮਿਲ ਰਹੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦੇਣ ਆ। ਮੇਰੀ ਸਮੁੱਚੀ ਟੀਮ ਭਾਵਾਦਾਸ ਦੀ ਸੀ ਅਤੇ ਅਸੀਂ ਸਾਰਿਆਂ ਨੇ ਰਲ ਕੇ ਇੱਕ ਮਾਰ ਜਨ ਚੇਤਨਾ ਮਾਰਚ ਬੜੇ ਹੀ ਪਿਆਰ ਦੇ ਨਾਲ ਜੋ ਕੱਢਿਆ ਹੈ ਅਤੇ ਬੜੀ ਹੀ ਟੀਮ ਦੇ ਨਾਲ ਅਸੀਂ ਸਾਰਿਆਂ ਨੇ ਮਾਲਾ ਅਰਪਣ ਕੀਤੀ ਹੈ ਅਤੇ ਮੈਂ ਬੜਾ ਧੰਨਵਾਦ ਹਾਂ। ਆਜ਼ਾਦ ਟੀਵੀ ਨਿਊਜ਼ ਕੇ ਲਈ ਕਪੂਰਥਲਾ ਸੇ ਨਿਰਮਲ ਸਿੰਘ ਕੀ ਰਿਪੋਰਟ।